गुरु प्यारी सात संगत जी, गज के फतेह बुलाओ, वाहिगुरु जी का खालसा वाहिगुरु जी की फतेह। मैथों पहले बोलदे सारे ही बुलारियां ने आ जिहड़ा इलेक्शन होया इहदे बारे जिक्र किया कि किवें पहली बार हिंदुस्तान दी इतिहास विच, पंजाब दे इतिहास विच किवें लोकतंत्र दा कान कीता है सरकार ने। तुहानू दस्या कि जिवें इन्हां ने कागज रद्द कीते, बूथ कैप्चरिंग की, वोटां कटियां, कागज दाखल नहीं होण दित्ते, इत्थों भी लंघ गया। तुसी देखो, मैं पूरे पंजाब च मैं अपने अपने लीडरां तों पुछिया सी, तकरीबन 150-200 उम्मीदवार ऐजे जिहड़े जित गए सी, लिस्ट लगी सी जित गए, ते 15 मिनट बाद कहता हार गए। इलेक्शन नहीं सी। हाँ, मैं तुहानूं एक फोटो दिखाउणा, आ फोटो है हलका कनौर दी, जिथे कनौर दा एसएचओ नाल खड़िया रिजल्ट दे बाद, नाल कांग्रेस दा उम्मीदवार ते नाल उहदे नाल खड़े सने हॉल दा जिहड़ा एसएचओ है विक्टरी साइन कर रहा है। कनौर दा पुलिस स्टेशन गंदिया खेरी, हलका कनौर दा प्रेम सिंह एसएचओ है, उम्मीदवार ना रिजल्ट आया नाल खड़ के ए फोटो खिचा रहा कि जित हुई अपनी, वाह वाह। आ जित कांग्रेसियां दी नहीं, पंजाब पुलिस दी है। मन लगता अगली बार इलेक्शन कमीशन की पोस्ट ही रद्द कर देनी चाहिए है, डीजीपी नूं पंजाब इलेक्शन कमीशन का चेयरमैन बना देना चाहिए। साढ़े मुक्तसर च तुसी हैरान रह जाओगे, पहली बार कितने सुनिया नहीं होना कि एसएसपी आप बूथ कैप्चरिंग करे। मैं उस दिन पिंड सी, बादल साहब भी मेरे नाल सी, 9:30 बजे साडे वर्करां ने कहा कि एसएसपी नाल ढेसी है जां ना ढेसी, एसएसपी नाल अपनी पुलिस लैके कांग्रेस दी गुंडे लैके आप बूथां च कब्जा कर रहे। बादल साहब ने उदों ही डीजीपी नूं गल की, आईजी नूं गल की, 10 बार गल की। वो कहिंदे जी साथो हुण असीं कुछ कर नहीं सकते। देखो डीजीपी सारे कहिंदे कर नहीं सकते। फिर मैं बादल साहब नूं कहा, मैं कहा जी आपां ही चलदे हां। फिर मैं ते देखो 93 साल दी उम्र है सरदार प्रकाश सिंह बादल दी, गड्डी च बैठे कहिंदे अपने वर्करां ते एस एस पी आप बूथ कैप्चरिंग करके कृपाना नाल अपने वर्कर हमला कर रहे हैं। बादल साहब कहते मैथों रहा नहीं जाता। मैं ते बादल साहब पिंडों निकले, जो असी एस एस पी पता लग गया, क्योंकि पुलिस वाले अगे पायलट साड़ी लगी सी कि हुण बादल साहब आप चल के भज के उतों भज्या। एस एस पी साहब ऐ ना सोचो तुसीं एस एस पी हो, कानून थोड़े हाथ च है। जिहड़ा देश का कानून है वह कानून जिहड़ा है वह आम आदमी वास्ते ते अफसर वास्ते इक्को ही है। ऐ नहीं है कि आम आदमी कतल करते तो उदों 200-302 लगता है, तो जे अफसर कतल करते तो कुछ नहीं हुंदा। जे अफसर भी कतल करता उहदे ते भी उही सजा है। जे तुसीं सोचदे हो कि अज मैं चमची मार ली कैप्टन अमरिंदर सिंह नूं, ऐ ना समझो कि तुसी हुण बच के भजोगे। जै जा गुनाह एस एस पी ने किया है हिंदुस्तान के इतिहास में, कित नहीं होना हिंदुस्तान च, नहीं किसी सूबे के एस एस पी ने बूथ कैप्चरिंग आप नहीं कराई होनी जिन्हें मुक्तसर के एस एस पी ने आप अगे लग के बूथ कैप्चरिंग कराई। मैं कहना जिहड़ी आप पुल अफसर बनया
ਮੈਂ ਕਹਿੰਦਾ ਇਹਦਾ ਐਗਜ਼ਾਮਪਲ ਬਣਾਉਣਾ ਚਾਹੀਦਾ ਦੇਸ਼ ਦੇ ਅਦਾਲਤ ਨੇ ਨੂੰ ਬਣਾਉਣਾ ਚਾਹੀਦਾ ਕਿ ਜਿਹੜਾ ਅਫਸਰੀ ਕਾਨੂੰਨ ਤੋੜਨ ਲੱਗ ਜਾਵੇ ਤੇ ਐਂ ਗੁੰਡਾਗਰਦੀ ਕਰੇ ਜਿਵੇਂ ਕੋਈ ਵੱਡਾ ਗੁੰਡਾ ਹੁੰਦਾ ਇਕੱਲੇ ਚਮਚੀ ਮਾਰਨ ਵਾਸਤੇ ਕਿਉਂਕਿ ਉਹਦੇ ਭਰਾ ਨੂੰ ਮੁੱਖ ਮੰਤਰੀ ਦਾ ਉਹ ਐਸਡੀ ਹੈ ਇਸ ਕਰਕੇ ਮੈਂ ਕਿਹਾ ਐਸਐਸਪੀ ਸਾਹਿਬ ਹੁਣ ਮਿੱਠਾ ਖਾਣਾ ਬੰਦ ਕਰ ਦਿਓ 2 ਸਾਲ ਕਿਉਂਕਿ ਉਹਦੇ ਬਾਅਦ ਬਹੁਤ ਜ਼ਿਆਦੀਆਂ ਤੁਹਾਨੂੰ ਜਲੇਬੀਆਂ ਲੱਡੂ ਮਿਲਣਗੇ ਫਿਰ ਸ਼ੂਗਰ ਨਾ ਹੋ ਜਾਏ ਤੁਹਾਨੂੰ ਔਨ ਸਾਰ ਐਸਐਸਪੀ ਸਾਹਿਬ ਜੋ ਗੁਨਾਹ ਕੀਤਾ ਤੁਸੀਂ ਜੋ ਕਾਨੂੰਨ ਤੋੜਿਆ ਤੁਸੀਂ ਪੰਜਾਬ ਦੀ ਜਨਤਾ ਨੂੰ ਇਨਸਾਫ ਮਿਲੂਗਾ ਹੀ ਮਿਲੂਗਾ ਮੁਕਤਸਰ ਦੀ ਜਨਤਾ ਨੂੰ ਇਨਸਾਫ ਮਿਲੂਗਾ ਹੀ ਮਿਲੂਗਾ ਜੋ ਕਾਨੂੰਨ ਤੁਸੀਂ ਤੋੜਿਆ ਮੈਂ ਤਾਂ ਹੈਰਾਨ ਹਾਂ ਇੱਥੇ ਐਸ ਐਚ ਓ ਆਪਣੇ ਆਪ ਫੋਟੋ ਖਿਚਾਉਂਦੇ ਆ ਜਿੱਤ ਕੇ ਅੱਜ ਸਰਕਾਰ ਨਾਮ ਦੀ ਕੋਈ ਚੀਜ਼ ਹੈ ਪੰਜਾਬ 'ਚ ਸਰਕਾਰ ਹੀ ਹੈ ਨਹੀਂ ਅੱਜ ਕਿਤੇ ਮੁੱਖ ਮੰਤਰੀ ਦਿਖਿਆ ਨਾ ਪੰਜਾਬ ਦਾ ਮੁੱਖ ਮੰਤਰੀ ਦਿਖਦਾ ਨਾ ਮੰਤਰੀ ਦਿਖਦੇ ਹੈ ਅਫਸਰਸ਼ਾਹੀ ਦਾ ਰਾਜ ਹੈ ਕੋਈ ਪਰਵਾਹ ਨਹੀਂ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ ਤੁਹਾਡਾ ਮੀਂਹ ਪੈ ਗਿਆ ਗੜੇ ਪੈ ਗਏ ਫਸਲ ਖਰਾਬ ਹੋ ਗਈ ਕਿਸੇ ਨੂੰ ਕੋਈ ਫਿਕਰ ਨਹੀਂ ਮੁੱਖ ਮੰਤਰੀ ਨੂੰ ਫਿਕਰ ਹੀ ਨਹੀਂ ਕੋਈ ਨਾ ਕੋਈ MLA ਵਰਕਰ ਕੋਈ ਮੁੱਖ ਮੰਤਰੀ ਨੂੰ ਮਿਲ ਸਕਦਾ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸੀ ਮੈਨੂੰ ਲੱਗਦਾ ਕੋਈ ਪਿੰਡ ਨਹੀਂ ਕੋਈ ਸ਼ਹਿਰ ਨਹੀਂ ਜਿੱਥੇ ਉਹ ਆਪ ਨਹੀਂ ਆਏ ਤੁਹਾਡੇ ਆਪਣੇ ਪਿੰਡਾਂ 'ਚ ਆਏ ਸੰਗਤ ਦਰਸ਼ਨ ਤੁਹਾਡੇ ਕੀਤਾ ਕਿੰਨੇ ਵਾਰ ਕੀਤਾ ਤੁਸੀਂ ਦੇਖ ਲਓ ਕਿੰਨੇ ਕਰੋੜਾਂ ਰੁਪਏ ਤੁਹਾਡੇ ਹਲਕੇ 'ਚ ਆਇਆ ਜਿੰਨਾ ਮੈਂ ਮਨਪ੍ਰੀਤ ਆਲੀ ਜੀ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਮੈਂ ਕਹਿੰਦਾ ਸਾਡੇ 117 ਵਿਧਾਇਕ ਹੈ ਪਰ ਮੈਂ ਕਹਿ ਸਕਦਾ ਜਿਸ ਇੱਕ ਵਿਧਾਇਕ ਨੇ ਨਮੂਨੇ ਦਾ ਕੰਮ ਕੀਤਾ ਆਪਣੇ ਹਲਕੇ 'ਚ ਮੈਂ ਕਹਿੰਦਾ 1 ਨੰਬਰ ਦਾ ਗੋਲਡ ਮੈਡਲ ਮਨਪ੍ਰੀਤ ਸਿੰਘ ਆਲੀ ਨੂੰ ਮਿਲਿਆ ਕਈ ਚੀਜ਼ਾਂ ਸਾਨੂੰ ਸਿੱਖਣ ਤੋਂ ਮਿਲੀਆਂ ਮਨਪ੍ਰੀਤ ਆਲੀ ਤੋਂ ਛੱਪੜ ਕਿਵੇਂ ਸਾਫ਼ ਕਰਨੇ ਹੈ ਦੇਖ ਲਓ ਆ ਪੰਜਾਬ ਵਿੱਚ ਛੱਪੜ ਕਿਵੇਂ ਸਾਫ਼ ਕਰਨੇ ਹੈ ਮਨਪ੍ਰੀਤ ਆਲੀ ਨੇ ਸ਼ੁਰੂਆਤ ਕੀਤੀ ਫਿਰ ਅਸੀਂ ਆਪਣੇ ਅਫਸਰ ਭੇਜੇ ਮਨਪ੍ਰੀਤ ਆਲੀ ਨੂੰ ਦੇਖ ਕੇ ਆਓ ਉੱਥੋਂ ਕਿਵੇਂ ਕਿਉਂ ਨੇ ਸਕੀਮ ਬਣਾਈ ਹੈ ਉਹਦੇ ਨਾਲ ਅਸੀਂ ਘੱਟ ਘੱਟ 1000-2000 ਛੱਪੜ ਸਾਫ਼ ਕੀਤੇ ਹੁਣ ਪੂਰੇ ਇੰਡੀਆ ਦੇਸ਼ ਦਾ ਐਕਟ ਲਾਗੂ ਹੋ ਗਿਆ ਤੁਸੀਂ ਤਾਂ ਤੁਹਾਨੂੰ ਮਾਣ ਹੋਣਾ ਚਾਹੀਦਾ ਤੁਹਾਡੇ ਸੇਵਾਦਾਰ ਇੰਨਾ ਲਾਇਕ ਤੇ ਕਾਬਿਲ ਹੈ ਨੌਜਵਾਨਾਂ ਵਾਸਤੇ ਓਪਨ ਜਿਮ ਬਣਾਉਣੇ ਪਿੰਡਾਂ 'ਚ ਸਟੇਡੀਅਮ ਬਣਾਉਣੇ ਗਰਾਊਂਡ ਬਣਾਉਣੇ ਮੈਂ ਕਹਿੰਦਾ ਜਿਹੜਾ ਜਿਹਾ ਕੰਮ ਤੁਹਾਡੇ ਹੋਇਆ ਹਲਕੇ 'ਚ ਮੇਰੇ ਜਲਾਲਾਬਾਦ ਵੀ ਨਹੀਂ ਹੋਇਆ ਹੋਣਾ ਲੰਬੀ ਵੀ ਨਹੀਂ ਹੋਇਆ ਹੋਣਾ ਤੁਹਾਨੂੰ ਕੋਈ ਤਕਲੀਫ ਹੁੰਦੀ ਤੁਹਾਨੂੰ ਕੋਈ ਤਕਲੀਫ ਹੁੰਦੀ ਤੁਹਾਡੀ ਬਾਹ ਫੜਨ ਵਾਸਤੇ ਖੜੇ ਸੀ ਮੈਨੂੰ ਤਾਂ ਕਾਫੀ ਦੁੱਖ ਲੱਗਿਆ ਜਦੋਂ ਰਿਜ਼ਲਟ ਆਇਆ ਮੈਨੂੰ ਉਮੀਦ ਸੀ ਭਾਵੇਂ ਸਾਰਾ ਪੰਜਾਬ ਹਾਰ ਜਾਏ ਮਨਪ੍ਰੀਤ ਆਲੀ ਨਹੀਂ ਹਾਰ ਸਕਦਾ ਕਿਉਂਕਿ ਉਹ ਜਿੰਨਾ ਪਿਆਰ ਇਹਨਾਂ ਨੇ ਦਿੱਤਾ ਆਪਣੇ ਹਲਕੇ ਜਿੰਨੀ ਸੇਵਾ ਕੀਤੀ ਦੋ ਸਾਲ ਹੋ ਗਏ 2 ਸਾਲ 'ਚ ਕਿਤੇ 1 ਇੱਟ ਨਹੀਂ ਲੱਗੀ ਪੰਜਾਬ 'ਚ ਕਿੱਟ 'ਚ ਤੁਹਾਡੇ ਪਿੰਡਾਂ 'ਚ ਕੋਈ ਆਈ ਹੈ ਗ੍ਰਾਂਟ ਆਈ ਹੈ 1 ਇੱਟ ਨਹੀਂ ਤੇ ਮੈਂ ਤੁਹਾਨੂੰ ਅੱਜ ਲਿਖ ਕੇ ਦੇ ਦੇਣਾ ਅਗਲੇ 3 ਸਾਲ ਨਹੀਂ ਆਉਂਦੀ ਕਿੱਟ ਲੱਗਦੀ ਕੋਈ ਚਿੰਤਾ ਵੀ ਨਾ ਕਰਿਓ ਸਰਕਾਰ ਤੁਸੀਂ ਬਣਾ ਦੇਣੀ ਮੈਨੂੰ ਪਤਾ ਹੈ ਫਿਰ ਤਾਂ ਟਰਾਲੀਆਂ ਲੈ ਕੇ ਆਵਾਂਗੇ ਨੋਟਾਂ ਦੀਆਂ 1-1 ਹਲਕੇ ਛੱਡ ਦੇ ਦਿਆ ਕਰਾਂਗੇ ਤੁਸੀਂ ਜਾਣਦੇ ਹੋ ਤੁਸੀਂ ਜਾਣਦੇ ਹੋ ਕਿ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਜ਼ਬਾਨ ਦੇ ਦਿੱਤੀ ਪੂਰੀ ਕੀਤੀ ਜੇ ਅਸੀਂ ਪੰਜਾਬ ਦੀ ਜਨਤਾ ਨੂੰ ਕਿਹਾ ਬਿਜਲੀ ਆਮੋ ਆਮ ਕਰ ਦਾਂਗੇ ਅਸੀਂ ਪਿੱਛੇ ਨਹੀਂ ਹਟੇ 40-50 ਹਜ਼ਾਰ ਕਰੋੜ ਲਾ ਕੇ
थर्मल प्लान लाते अज बिजली आमो आम है अच्छा हूँ की कर रहे हैं आज जो बिजली दे कट है ना आ कर की नहीं है पंजाब सरकार क्योंकि इन्होंने 7-8 हज़ार करोड़ रुपया सबसिडी देनी है बिजली महकमे जो असी देंदे होंगे सी कैप्टन क्योंकि उन्होंने पता ही नहीं की हो रहा लुटी जाते हैं वो सबसिडी दे नहीं रहे बिजली महकमे कह दता कि पंजाब बिजली दे कट ला लो तो बाहर बिजली बेच दो हुण बिजली बाहर बेची जाते हैं थोनू नहीं दे रहे बिजली बाहर बेच के उसे पैसा कमाने लगे है आ तो सूबे का हालत है जे मैं थोनू वादा किया कि सड़कों का जाल है जा बिछा देंगे तुसी हैरान रह के देखोगे देखो कह जिया सड़क बनी बन गई तो कोई बनी जा सारिया सड़क भावें लुधियाने तो चंडीगढ़ है भावें लुधियाने तो फाजिलका है भावें चंडीगढ़ तो बठिंडा बठिंडे तो अमृतसर है जलंधर तो सारिया जिन्या फोर लेन है सारिया ही बादल साहब के राज असी मंजूर करा के असी काम शुरू करा के असी शुरू किया जे असी पिंडा में सेवा केंद्र खोले थोड़े मतलब कुछ सेवा केंद्र का सरकार नू पैसे कमाउन दा नहीं काम है मतलब है सहूलत देन दा मैं हैरान रह गया मनप्रीत सिंह बादल दा बयान असेंबली च कहिंदा जी जिहड़े सेवा केंद्र असी बनाए आ पिंडां च श्रोमणी अकाली दल दी सरकार ने वो घाटा पै रहा सरकार नू मैं क्या फिर तू सड़क ही ना बना फिर तैनू 20 हज़ार करोड़ बच जाया करूगा फिर पिंडां च गलियां ही ना बना तू फिर पैसा उत्थे बच जाया करूगा आटा दाल ना दे पैसा उत्थे बच जाया करूगा शगन भी बंद कर दे साडा मतलब की सी थोड़े पिंडां च सेवा केंद्र खुल जान थोनू सरकारी दफ्तर डीसी दफ्तर जान की लोड़ ना पे थोड़ी पिंडां च काम हो जान सारे बंद पे मैं बड़ा दुख हुंदा है कोई गल नहीं 3 साल बाद सारे फिर तो चलणगे तुसी गल देखो बादल साहब के राज विच हर रोज तुसी कोई ना कोई नवी स्कीम असी लैके आउंदे थोड़े वास्ते किते थोड़े वास्ते साइकिल लड़कियां नूं वंडे जा रहे किते आटा दाल वंडा जा रहा किते शगन वंडे जा रहा किते जिम खेडां दा समान तुहानूं वंड रहे हैं किते वर्ल्ड कप कबड्डी करा रहे हैं ऐसी चीजां हुण जमा ही नहीं किते अखबार च आउंदियां नहीं वर्ल्ड कप कबड्डी कहिंदे क्यों नहीं करा रहे मैं पुछिया कहिंदे जी आ तां सुखबीर बादल ने शुरू किया है आ वर्ल्ड कप मेरा थोड़ी है पंजाब कबड्डी पंजाब के नौजवानों की खेड है मेरी खेड नहीं है इन्हां दी सोच इन्नी छोटी है आ तां जैसा कि पैर थले बटेरा आ गया सरकार बना गए हुण कहिंदे आ कि कैप्टन ने कहता मेरे खीर लै ऐश करो सारे MLA इन्हां कांग्रेसी MLA लुट्टन ते लगे मैंने कई MLA मिले कांग्रेस के कहते जी असी तो निशाना बना लिया अभी तो अपनी गरीबी दूर करनी है सानू पता अगले 20 साल साड़ी सरकार नहीं आनी एकती 3 साल जी इकट्ठा कर लो माल अज जी सब तो खतरनाक गल आ सरकार करन लगी है तुसी याद करो वो दिन 30 साल पहले जो तुसी आ इलाके तुसी आप थानू पता है जो तुसी रात नूं घरों बाहर नहीं निकल सकते सी उदों डर लगता सी कोई गोली मारूगा कोई किडनैप करके लाऊगा रात नूं दरवाजे बंद हो जांदे सी वो 15 साल का माहौल अज ओही माहौल वापस लाउणा चाहुंदी है कांग्रेस वो लोकां नाल रल के बड़ी औखी तरीके नाल आपां अमन शांति पंजाब लियांदी है तरक्की लियांदी है हुण कांग्रेस अपने आप नूं सिखी सिख कौम का ठेकेदार समझन लग गई वो कांग्रेस जिन्हें टैंकां तोपां नाल दरबार साहब ते हमला किया होए सब तो वड्डी बेअदबी है तो वध वड्डी बेअदबी की हो सकती है उत्थे हजारां गुरु महाराज के गुरु ग्रंथ साहिब महाराज के सरूप से उत्थे जिन्हां नूं गोलियां नाल गोलियां मारियां गईयां कांग्रेस के हुक्म ते वो तो वड्डी बेअदबी की हो सकती है
ਆ ਮੈਨੂੰ ਯਾਦ ਆ ਆਹ ਦੇਖੋ ਉਹਨਾਂ ਆਹ ਨਾ ਕਾਂਗਰਸ ਦੀ ਸੋਚ ਦੱਸੋ ਆਹ ਅਖਬਾਰ ਆ ਜਿਹੜਾ ਜਾਖੜ ਬੜਾ ਬਿਆਨ ਦਿੰਦਾ ਆ ਜਾਖੜ ਦਾ ਬਾਪ ਜੋ 84 ਦੇ ਵਿੱਚ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕਾਂਗਰਸ ਦੀ ਗਾਂਧੀ ਪਰਿਵਾਰ ਨੇ ਕੀਤਾ ਜਾਖੜ ਦਾ ਇਹਦਾ ਬਾਪ ਬਲਰਾਮ ਜਾਖੜ ਸਪੀਕਰ ਸੀ ਉਹਨੇ ਉਸ ਦਿਨ ਉੱਥੋਂ ਦੇ ਅਖਬਾਰ 'ਚ ਬਿਆਨ ਦਿੱਤਾ ਆ ਬਲਰਾਮ ਜਾਖੜ ਦਾ ਬਿਆਨ ਹੈ ਕਿ ਜੇ ਸਾਨੂੰ ਭਾਰਤ ਦੀ ਅਖੰਡਤਾ ਲਈ 2 ਕਰੋੜ ਸਿੱਖਾਂ ਨੂੰ ਮਾਰਨ ਦੀ ਮਾਰਨਾ ਵੀ ਪਿਆ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ ਆਹ ਇੱਕ ਆਹ ਕਾਂਗਰਸੀ ਕਹਿੰਦੇ ਆ ਆ ਨਾਲ ਜਿਹੜਾ ਇਹਨਾਂ ਦਾ ਜਦੋਂ ਮੈਨੂੰ ਯਾਦ ਆ ਪੰਜਾਬ ਦੀ ਅਸੈਂਬਲੀ ਵਿੱਚ ਸਾਡਾ ਸੈਸ਼ਨ ਚੱਲ ਰਿਹਾ ਸੀ ਉਹੀ ਦਿਨ ਸੈਸ਼ਨ ਸੀ ਜਦੋਂ 84 ਦੇ ਕਤਲੇਆਮ ਦਿੱਲੀ ਹੋਏ ਮੈਂ ਖੜਾ ਹੋਇਆ ਮੈਂ ਕਿਹਾ ਜੀ ਸਪੀਕਰ ਸਾਹਿਬ ਮੇਰਾ ਸਪੀਕਰ ਸਾਹਿਬ ਬੈਠੇ ਹੀ ਹੈ ਅਸੀਂ ਕਿਹਾ 84 ਦਾ ਕਤਲੇਆਮ ਹੋਇਆ ਅੱਜ ਦੇ ਦਿਨ 25 ਸਾਲ ਪਹਿਲੇ ਮੈਂ ਸਾਰੀ ਅਸੈਂਬਲੀ ਨੂੰ ਬੇਨਤੀ ਕਰਦਾ ਆਪਾਂ 2 ਮਿੰਟ ਦਾ ਮੌਨ ਧਾਰਨ ਕਰੀਏ ਉਸ ਦਿਨ ਵਾਸਤੇ ਸ਼ਰਧਾ ਦੇ ਫੁੱਲ ਭੇਂਟ ਕਰੀਏ ਉਦੋਂ ਹੀ ਜਾਖੜ ਖੜਾ ਹੋ ਗਿਆ ਆ ਨਹੀਂ ਹੋ ਸਕਦਾ ਜੀ ਇੰਨੀ ਵੱਡੀ ਚਮਚੀ ਅਤੇ ਰਿਕਾਰਡ ਅਸੈਂਬਲੀ ਦਾ ਰਿਕਾਰਡ ਹੈ ਕਿ ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ MLA ਖੜੇ ਹੋ ਕੇ ਉਹਨਾਂ ਨੇ ਸ਼ਰਧਾਂਜਲੀ ਭੇਂਟ ਕੀਤੀ ਕਾਂਗਰਸੀਆਂ ਨੇ ਬਾਈਕਾਟ ਕੀਤਾ ਇੱਧਰ ਆ ਦੇਖ ਲਓ ਸੁੱਖੀ ਰੰਧਾਵਾ ਜਿਹੜਾ ਆਪਣੇ ਆਪ ਨੂੰ ਇਹਦਾ ਮੰਤਰੀ ਹੈ ਇਹਦੇ ਬਜ਼ੁਰਗ ਨੇ ਕੀ ਕਿਹਾ ਮੈਂ ਜਦੋਂ 84 ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਹਮਲਾ ਹੋਇਆ ਸੁੱਖੀ ਰੰਧਾਵੇ ਦਾ ਪਿਤਾ ਸੀ ਸੰਤੋਖ ਸਿੰਘ ਰੰਧਾਵਾ ਉਹਨੇ ਕਿਹਾ ਮੈਂ ਇੰਦਰਾ ਗਾਂਧੀ ਦੇ ਅਕਾਲ ਤਖ਼ਤ ਸਾਹਿਬ ਦੇ ਹਮਲੇ ਦਾ ਸਵਾਗਤ ਕਰਦਾ ਹਾਂ ਅਤੇ ਹੁਣ ਸਿੱਖੀ ਦੇ ਪਹਿਰੇਦਾਰ ਬੰਦੇ ਸ਼੍ਰੋਮਣੀ ਅਕਾਲੀ ਦਲ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਹੈ ਆਹ ਕੋਈ ਸੁਖਬੀਰ ਸਿੰਘ ਬਾਦਲ ਦੀ ਜਾਂ ਹੋਰ ਕਿਸੇ ਦੀ ਜਾਇਦਾਦ ਨਹੀਂ ਅੱਜ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਦਾਸ ਨੂੰ ਮੌਕਾ ਦਿੱਤਾ ਸੇਵਾ ਕਰਦਾ ਮੇਰੇ ਬਾਅਦ ਹੋਰ ਪੰਧਾਨ ਹੋਊਗਾ ਉਹਦੇ ਬਾਅਦ ਹੋਰ ਹੋਊਗਾ 97 ਸਾਲ ਪੁਰਾਣੀ ਪਾਰਟੀ ਹੈ ਇਸ ਸਾਲ 98 ਸਾਲ ਹੋ ਜਾਣਗੇ 2 ਸਾਲ ਬਾਅਦ 100 ਸਾਲ ਪੁਰਾਣੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿੰਚੀ ਪਾਰਟੀ ਹੈ ਤੁਹਾਡੀ ਪਾਰਟੀ ਹੈ ਤੁਹਾਡੀ ਮਾਂ ਪਾਰਟੀ ਹੈ ਆਹ ਜਿਹੜੀ ਕਾਂਗਰਸ ਦੀ ਸੋਚ ਰਹਿੰਦੀ ਹੈ ਕਿ ਆਹ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਏ ਕਿਵੇਂ ਝੂਠ ਬੋਲ ਕੇ ਡਰਾਮੇ ਕਰਕੇ ਗੁੰਮਰਾਹ ਕਰਕੇ ਜਿੰਨੀ ਵੀ ਕੋਸ਼ਿਸ਼ ਕਰਦੇ ਹੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਦੀ ਓਨੀ ਤਾਕਤ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਕੱਠੇ ਹੁੰਦੇ ਆ ਤੁਸੀਂ ਕੈਪਟਨ ਸਾਹਿਬ ਤੁਸੀਂ ਕੱਲ੍ਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੇ ਇਲੈਕਸ਼ਨ ਧੱਕੇ ਨਾਲ ਜਿੱਤ ਕੇ ਆਏ ਹੋ ਕੱਲ੍ਹ ਹੀ ਰਿਜ਼ਲਟ ਆਇਆ ਹੈ ਆਹ ਦੇਖੋ ਅਤੇ ਦੂਜਾ ਆਪਣਾ ਇਕੱਠ ਦੇਖੋ ਉੱਥੇ 200 ਬੰਦਾ ਖੁਸ਼ੀ ਨਹੀਂ ਮਨਾ ਰਿਹਾ ਤੁਸੀਂ ਹਰਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਧੱਕੇ ਨਾਲ ਅਤੇ ਆਹ ਦੇਖੋ ਹਜ਼ਾਰਾਂ ਦੇ ਲੋਕ ਜਕਾਰੇ ਛੱਡ ਦੇ ਬੈਠੇ ਇੱਥੇ ਆਹ ਫਰਕ ਹੈ ਅੱਜ ਅਖਬਾਰ ਲਿਖ ਲਿਆ ਅੱਜ ਟ੍ਰਿਬਿਊਨ ਦੇ ਅਖਬਾਰ ਨੇ ਪੂਰਾ ਇੱਕ ਸਫ਼ਾ ਲਿਖਿਆ ਅੰਗਰੇਜ਼ੀ ਟ੍ਰਿਬਿਊਨ 'ਚ ਕਹਿੰਦੇ ਕਿ ਜਿੱਤ ਕੇ ਵੀ ਕਾਂਗਰਸੀ ਜਸ਼ਨ ਨਹੀਂ ਕਰ ਰਹੇ ਕਿਉਂਕਿ ਉਹਨੂੰ ਪਤਾ ਕਿ ਠੱਗੀ ਨਾ ਜਿੱਤੇ ਆ ਅਤੇ ਉਹ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹਾਰ ਕੇ ਵੀ ਚਕਾਰੇ ਛੱਡੀ ਜਾਂਦੇ ਆ ਕੈਪਟਨ ਨੇ ਕਿਹਾ ਸੀ ਕਿ 7 ਤਰੀਕ ਨੂੰ ਜਦੋਂ ਅਸੀਂ ਅਬੋਹਰ ਦੀ ਰੈਲੀ ਕੀਤੀ ਫਰੀਦਕੋਟ ਦੀ ਰੈਲੀ ਕੀਤੀ ਕੈਪਟਨ ਕਹਿੰਦਾ ਉਸ ਦਿਨ ਲੰਬੀ ਆਵਾਂਗੇ ਮੈਂ ਕਿਹਾ ਕਿਉਂ ਹੀ ਨਹੀਂ ਕੈਪਟਨ ਜਦੋਂ ਲੰਬੀ ਆਏਗਾ ਉਸੇ ਦਿਨ ਮੈਂ ਪਟਿਆਲੇ ਆਊਂਗਾ ਉਹਨਾਂ ਨੇ 7 ਤਰੀਕ ਰੱਖ ਲਈ ਅਤੇ ਅਸੀਂ ਵੀ 7 ਤਰੀਕ ਰੱਖ ਲਈ ਲੰਬੀ ਆ ਪਟਿਆਲੇ ਮੈਂ ਸਾਰੇ ਵਰਕਰਾਂ ਨੂੰ ਕਹਿੰਦਾ ਹੁਣ ਤਾਂ ਜੰਗ ਸ਼ੁਰੂ ਹੋ ਗਈ ਯਾਰ ਸਿੱਧੀ ਗੱਲ ਹੈ ਹੁਣ ਤਾਂ 2 ਸਾਲ ਆਪਾਂ ਟਿਕਣਾ ਨਹੀਂ ਜਦੋਂ ਤੱਕ ਆਪਣਾ ਰਾਜ ਨਹੀਂ ਪੰਜਾਬ 'ਚ ਆਉਂਦਾ ਉਦੋਂ ਤੱਕ ਟਿਕਣਾ ਨਹੀਂ ਇੱਕ ਕੋਈ ਡਰਨ ਦੀ ਲੋੜ ਨਹੀਂ ਕੋਈ ਡਰਨ ਦੀ ਲੋੜ ਨਹੀਂ ਜਿੰਨੇ ਝੂਠੇ ਪਰਚੇ ਬਣਾਉਣਗੇ ਸਾਰੀਆਂ ਪਰਚੀਆਂ ਬਣਾ ਦੂੰਗਾ ਮੈਂ ਤੈਨੂੰ ਵਾਅਦਾ ਕਰਦਾ ਅਤੇ ਮੈਂ ਸਾਰੇ ਆਪਣੇ ਲੀਡਰ ਬੈਠੇ ਆ
ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਜਿਹੜੇ ਕੇਸ ਵਰਕਰ ਦੇ ਕੀਤੇ ਆ ਤੁਸੀਂ ਲੜਨੇ ਆ, ਵਰਕਰ ਨੇ ਨਹੀਂ ਲੜਨਾ ਕੇਸ, ਤੁਸੀਂ ਲੀਡਰਾਂ ਨੇ ਲੜਨੇ ਇਹਨਾਂ ਦੇ ਕੇਸ। ਜੋ ਵਕੀਲ ਦਾ ਖਰਚਾ ਜੋ ਕਰਨਾ ਅਕਾਲੀ ਦਲ ਪਾਰਟੀ ਕਰੂਗੀ, ਤੁਸੀਂ ਤੁਸੀਂ ਕਿਸੇ ਵਰਕਰ ਨੂੰ ਇੱਕ ਰੁਪਇਆ ਨਹੀਂ ਲੱਗਣਾ ਚਾਹੀਦਾ। ਇਸ ਕਰਕੇ ਬੇਨਤੀ ਕਰਦਾ, ਮੈਂ ਬੇਨਤੀ ਕਰਦਾ 7 ਤਰੀਕ ਨੂੰ ਪਟਿਆਲੇ ਰੈਲੀ ਹੈ ਤੇ ਘਰ ਦੇ ਕੋਲੇ ਰੈਲੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮੇ ਦਿਖਾ ਦਿਓ ਤੁਹਾਡਾ ਜਲਵਾ। ਮੈਨੂੰ ਲੱਗਦਾ ਪਿੰਡ 'ਚ ਕੋਈ ਬੰਦਾ ਰਹਿਣਾ ਯਾਰ, ਕੋਈ ਵਰਕਰ ਰਹਿਣਾ ਸੌ ਸ਼੍ਰੋਮਣੀ ਅਕਾਲੀ ਦਲ ਦੀ, ਆਪਾਂ ਸਾਰਿਆਂ ਨੇ ਕੋਈ ਕਿਹਦੇ ਕੋਲੇ ਮੋਟਰਸਾਈਕਲ ਹੈ, ਸਾਈਕਲ ਹੈ, ਗੱਡਾ ਹੈ, ਘੋੜਾ ਹੈ, ਚੜ ਜਾਓ ਉਹਨਾਂ ਦੇ ਝੰਡੇ ਝੂਲਦੇ ਜਾਣ ਉੱਥੋਂ ਤੱਕ। ਦਿਖਾ ਦਈਏ ਉਹਨਾਂ ਨੂੰ, ਰਾਜੇ ਨੂੰ, ਉਹਦਾ ਕਿਲਾ ਹਿਲਾ ਦਾਂਗੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਨਾਲ ਉਹਦਾ ਕਿਲਾ ਹਿਲਾ ਦਾਂਗੇ। ਨਾਲੇ ਉੱਥੇ ਜਾ ਕੇ ਉਸ ਕਿਲੇ ਹਿਲਾ ਕੇ ਇਹਨੂੰ ਜਗਾਉਣਾ ਜਗਾਵਾਂਗੇ ਕਿ ਕੈਪਟਨ ਅਮਰਿੰਦਰ ਸਿੰਘ ਜਿਹੜਾ ਤੂੰ ਘਰ ਘਰ ਨੌਕਰੀ ਗਿਆ ਸੀ, ਜਿਹੜੇ ਗੁਟਕਾ ਸਾਹਿਬ ਦੇ ਸਹੁੰ ਖਾ ਕੇ ਤੂੰ ਸਹੁੰਆਂ ਖਾਧੀਆਂ ਸੀ ਘਰ ਘਰ ਨੌਕਰੀ ਦੇਣ ਦੀ, ਸਾਰਾ ਕਰਜ਼ਾ ਮਾਫ ਕਰਨ ਦੀ, ਟੈਲੀਫੋਨ ਦੇਣ ਦੀ, ਪੈਨਸ਼ਨ 25 ਦੇਣ ਦੀ, ਸਾਰੇ ਵਾਅਦੇ ਤੇਥੋਂ ਪੂਰੇ ਕਰਾਵਾਂਗੇ ਅਸੀਂ। ਠੱਗੀ ਮਾਰ ਕੇ ਭੱਜ ਨਹੀਂ ਸਕਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਮੈਂ ਸਾਰਿਆਂ ਦਾ ਵਰਕਰਾਂ ਦਿਲੋਂ ਧੰਨਵਾਦ ਕਰਦਾ। ਮੈਂ ਕਹਿੰਦਾ ਜਿਵੇਂ ਜੰਗ ਤੁਸੀਂ ਲੜੀ ਹੈ ਨਾ, ਕਮਾਲ ਕਰਤੀ ਜੇ ਖਰਾ ਨੇ ਮੈਨੂੰ ਆ। ਮੈਂ ਤਾਂ ਕਹਿੰਦਾ ਸਾਡੇ ਵਾਸਤੇ ਸਾਰੇ ਆਪਣੇ ਜਿਹਨੇ ਕੈਂਡੀਡੇਟ ਸਾਰੇ ਜਿੱਤੇ ਆ। ਕਿਉਂਕਿ ਧੱਕਾ ਹੀ ਇੰਨਾ ਕੀਤਾ, ਤੁਸੀਂ ਹੈਰਾਨ ਰਹਿ ਜਾਓਗੇ। ਲੰਬਾ SSP ਜਿਹੜਾ ਸਾਡਾ ਮੁਕਤਸਰ ਵਾਲਾ ਹੈ, ਸਾਡਾ ਇੱਕ ਪਿੰਡ ਹੈ ਜਿੱਥੇ 900 ਵੋਟ ਹੈ, ਜਦੋਂ ਗਿਣਤੀ ਕੀਤੀ 1600 ਨਿਕਲੀ ਉਹਦੇ ਚੋਂ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆਹ ਤਾਂ ਸਮਝ ਲਓ ਅਸ਼ਗੁਲ ਜਿਹਾ ਖੇਲਿਆ ਕਾਂਗਰਸ ਨੇ। ਕਾਂਗਰਸੀ ਨੂੰ ਦੱਸਦੇ ਪਾਰਲੀਮੈਂਟ ਆ ਗਿਆ, ਉਦੋਂ ਕਿੱਧਰ ਜਾਓਗੇ ਜਦੋਂ ਸੈਂਟਰ ਦਾ ਇਲੈਕਸ਼ਨ ਕਮਿਸ਼ਨ ਹੋਊਗਾ। ਉਦੋਂ ਸਾਰੇ ਜਿਹੜੇ SSP ਹੈ ਨਾ, ਲੱਤਾਂ ਕੰਮਣ ਲੱਗ ਜਾਂਦੀਆਂ ਜਦੋਂ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਫੜ ਕੇ ਅੰਦਰ ਕਰਦਾ ਹੈ। ਮੈਂ ਤੁਹਾਨੂੰ ਅੱਜ ਦੱਸਦਾ, ਮੈਂ ਸਰਵੇ ਕਰਾ ਰਿਹਾ ਸੀ, ਮੈਨੂੰ ਲੱਗਦਾ ਹੈ ਕਿ ਇਤਿਹਾਸਿਕ ਰਿਜ਼ਲਟ ਆਉਣਗੇ, 13 ਦੀਆਂ 13 ਸੀਟਾਂ ਜਿੱਤਾਂਗੇ। ਮੈਂ ਤੁਹਾਨੂੰ ਗਰੰਟੀ ਨਾਲ ਦਿੰਦਾ। ਮੈਂ ਅਖੀਰ ਵਿੱਚ ਸਾਰੀ ਵਰਕਰਾਂ ਦਾ ਧੰਨਵਾਦ ਕਰਦਾ, ਸਿਰ ਝੁਕਾ ਕੇ ਧੰਨਵਾਦ ਕਰਦਾ ਤੇ ਮਾਣ ਨਾਲ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰਾਂ ਦਾ ਮੁਕਾਬਲਾ ਕੋਈ ਸੀ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣਾ ਤੋਂ ਗੁਰਮੀਤ ਨਿੱਜਰ ਦੀ ਰਿਪੋਰਟ, ਕੈਮਰਾਮੈਨ ਸਰਬਜੀਤ ਪਨੇਸਰ ਦੇ ਨਾਲ, ਫੋਕਸ .ਪੰਜਾਬੀ, ਯੂਅਰ ਸਿਟੀ, ਯੂਅਰ ਨਿਊਜ਼।